ਹਾਂਜੀ ਬਿਲਕੁਲ ਬਿਲਕੁਲ 100% ਸੱਚ ਵਾ। ਇਹਦੇ 'ਚ ਕੋਈ ਝੂਠ ਨਹੀਂ। ਖਾਸ ਕਰਕੇ ਇਸ ਮਾਰਕੀਟ ਦੇ ਵਿੱਚ ਹਾਰਡ ਮਾਰਕੀਟ ਆ, ਬਹੁਤ ਬਹੁਤ ਹਾਰਡ ਮਾਰਕੀਟ ਆ। ਜੇ ਲਾਉਣੀ ਆ ਤੁਸੀਂ ਪਹਿਲਾਂ ਪੁੱਛ ਕੇ ਵੀ ਲਾ ਸਕਦੇ ਆ। ਫੋਨ ਤੁਸੀਂ ਲੋਡ ਬੁੱਕ ਕੀਤਾ, ਕਾਲ ਕੀਤੀ ਆ, ਬ੍ਰੋਕਰ ਕਹਿੰਦਾ 4000, ਤੁਸੀਂ ਡਰਾਈਵਰ ਨੂੰ ਪੁੱਛਦੇ ਆ ਵੀ 4000 ਦਾ ਲੋਡ ਲੈਣਾ, ਕਹਿੰਦਾ ਠੀਕ ਹੈ। ਤੁਸੀਂ ਉਹਨੂੰ ਬ੍ਰੋਕਰ ਨੂੰ ਕਹਿੰਦੇ 6000 ਲੈਣਾ, 5500 ਦਾ ਲੋਡ ਮਿਲ ਜਾਂਦਾ। ਕਿਉਂਕਿ ਮਾਰਕੀਟ ਬਹੁਤ ਹਾਰਡ ਆ, ਕੁਝ ਵੀ ਹੋ ਸਕਦਾ ਵਾ। ਤੁਸੀਂ 1500 ਲਾ ਸਕਦੇ। ਗੱਲ ਇਹ ਆ, ਤਰੀਕੇ ਹੈਗੇ ਵਾਧੂ ਆ। ਜਿਹੜੀਆਂ ਕਨਫਰਮੇਸ਼ਨ ਦਾ ਰੌਲਾ ਪਾਉਂਦੇ ਉਹ ਕਿਹੜਾ ਐਡਿਟ ਨਹੀਂ ਹੁੰਦੀ, ਜਾਂ ਜੋ ਮਰਜ਼ੀ ਕਰੀ ਜਾਓ। ਕਨਫਰਮੇਸ਼ਨ ਸਾਫਟਵੇਅਰ 'ਚ ਹੀ ਬਣਦੀ ਆ, ਬਣਾ ਲਓ। ਗੱਲ ਇਹ ਆ ਵੀ ਮੈਂ ਜੇ ਸੱਚ ਬੋਲਦਾ ਤਾਂ ਵੀ ਲੋਕੀ ਭੁੜਕਦੇ ਆ, ਝੂਠ ਬੋਲ ਲਓ ਖੁਸ਼ ਆ। ਇੱਕ ਬਸ